A very good morning, dear students. Class 10th, subject English, book supplementary reader. And today we are going to read our first lesson from supplementary, that is bed number 29. It is very interesting lesson, students. So let's read it now. And it is written by Tariq Rahman. Tariq Rahman ਦੇ ਦੁਆਰਾ ਰਾਜੇ ਹੀ ਲਿਖਿਆ ਹੋਇਆ ਵਾ. First of all, let's have a look at its introduction. A man whose hobby was painting, ਇੱਕ ਅਜਿਹਾ ਵਿਅਕਤੀ ਜਿਸ ਦਾ ਸ਼ੌਂਕ ਪੇਂਟਿੰਗ ਕਰਨਾ ਸੀ, met with an accident and lost his eyesight. ਇੱਕ ਦਿਨ ਅਚਾਨਕ ਉਸ ਦਾ ਐਕਸੀਡੈਂਟ ਹੋ ਜਾਂਦਾ ਹੈ ਅਤੇ ਉਸ ਦੀ ਅੱਖਾਂ ਦੀ ਰੋਸ਼ਨੀ ਚਲੀ ਜਾਂਦੀ ਹੈ. While he was in hospital, ਜਦੋਂ ਉਹ ਹਸਪੀਟਲ ਦੇ ਵਿੱਚ ਸੀ, ਨਈਮ, his wardmate, encouraged him to paint again. ਤਾਂ ਉਸਦਾ ਇੱਕ ਦੋਸਤ ਸੀ, ਵਾਰਡਮੇਟ ਸੀ, ਰੂਮਮੇਟ ਸੀ, ਜਿਸ ਦਾ ਨਾਮ ਸੀਗਾ ਰਾਜੇ ਨਈਮ. ਉਸਨੇ ਆਥਰ ਦੀ ਬਹੁਤ ਜ਼ਿਆਦਾ ਹੈਲਪ ਕੀਤੀ, ਉਹਨੂੰ ਇਨਕਰੇਜ ਕੀਤਾ ਕਿ ਦੁਬਾਰਾ ਪੇਂਟਿੰਗ ਕਰੋ. ਨਈਮ ਲੈਫਟ ਹਸਪੀਟਲ ਬਿਫੋਰ ਦਾ ਆਥਰ ਗॉट ਹਿਜ਼ ਆਈਸਾਈਟ ਬੈਕ. ਜਦੋਂ ਆਥਰ ਦੀ ਅੱਖਾਂ ਦੀ ਰੋਸ਼ਨੀ ਵਾਪਸ ਆਈ, ਉਸ ਤੋਂ ਪਹਿਲਾਂ ਹੀ ਨਈਮ ਹਸਪੀਟਲ ਛੱਡ ਕੇ ਜਾ ਚੁੱਕਾ ਸੀ. ਹੂ ਵਾਸ ਨਈਮ? ਨਈਮ ਕੌਣ ਸੀ? ਐਂਡ ਵਾਈ ਡਿਡ ਹੀ ਲੀਵ ਦਾ ਹਸਪੀਟਲ? ਅਤੇ ਉਸਨੇ ਹਸਪੀਟਲ ਕਿਉਂ ਛੱਡਿਆ? ਇਹਦੇ ਬਾਰੇ ਆਪਾਂ ਸਾਰਾ ਚੈਪਟਰ ਦੇ ਵਿੱਚ ਰੀਡ ਕਰਦੇ ਹਾਂ. ਸੋ ਲੈਟਸ ਸਟਾਰਟ ਆਰ ਚੈਪਟਰ ਨਾਓ. All right, so the name of our chapter is, as I told you, it is bed number 29. Let's read it now. Brakes shrieked, something stuck, someone cried, and there was darkness spreading all around me. ਅਚਾਨਕ ਬ੍ਰੇਕਾਂ ਦੇ ਰੁਕਣ ਦੀ ਆਵਾਜ਼ ਆਈ, ਕੁਝ ਟੁੱਟ ਗਿਆ ਸੀ, ਕੋਈ ਉੱਚੀ ਦੇ ਨੇ ਚੀਕਿਆ ਅਤੇ ਸਭ ਪਾਸੇ ਹਨੇਰਾ ਛਾ ਗਿਆ. Pain leaped in my whole body and a gentle voice said, "Please don't move, sir. It might be dangerous." ਮੇਰੇ ਸਾਰੇ ਸਰੀਰ ਦੇ ਵਿੱਚ ਕਹਿੰਦਾ ਪੇਨ ਹੋ ਰਹੀ ਸੀ ਅਤੇ ਇੱਕ ਪਿਆਰੀ ਜਿਹੀ ਆਵਾਜ਼ ਨੇ ਕਿਹਾ, ਕਿਰਪਾ ਕਰਕੇ ਨਾ ਹਿੱਲੋ ਸਰ, ਇਹ ਖਤਰਨਾਕ ਹੋ ਸਕਦਾ ਹੈ. I tried to understand what had happened. ਮੈਂ ਕੋਸ਼ਿਸ਼ ਕੀਤੀ ਸਮਝਣ ਦੀ ਕਿ ਕੀ ਹੋਇਆ. I recalled the pre-dawn glow. ਮੈਂ ਸਭ ਤੋਂ ਪਹਿਲਾਂ ਯਾਦ ਕੀਤਾ ਜੋ ਸਵੇਰੇ ਸਵੇਰੇ ਸੂਰਜ ਚੜ੍ਹਦਾ ਹੈ, ਉਸ ਦਾ ਪ੍ਰਕਾਸ਼. Trees, flowers, the few bathed grass, ਦਰਖਤ, ਫੁੱਲ ਅਤੇ ਘਾਹ ਦੇ ਉੱਪਰ ਪਈਆਂ ਹੋਈਆਂ ਬੂੰਦਾਂ, all waiting for sunrise, ਕਿ ਜਿਵੇਂ ਇਹ ਸਭ ਸੂਰਜ ਚੜ੍ਹਨ ਦੀ ਵੇਟ ਕਰ ਰਹੇ ਹੋਣ. I had imprisoned this all on the canvas, my masterpiece. ਮੈਂ ਸਭ ਇਹ ਚੀਜ਼ਾਂ ਨੂੰ ਆਪਦੀ ਪੇਂਟਿੰਗ ਦੇ ਵਿੱਚ ਉਤਾਰਿਆ. The joy of life, ਜਿਹਨੂੰ ਮੈਂ ਖੁਸ਼ੀ ਕਹਿੰਦਾ ਸੀਗਾ ਕਿ ਜ਼ਿੰਦਗੀ ਦੀ ਅਸਲੀ ਖੁਸ਼ੀ ਇਹੀ ਹੈ. ਸੋ ਆਈ ਨੇਮਡ ਇਟ ਲਾਈਫ. ਇਸ ਤਰੀਕੇ ਨਾਲ ਮੈਂ ਇਸ ਕੈਨਵਸ ਦਾ ਪੇਂਟਿੰਗ ਦਾ ਨਾਮ ਜ਼ਿੰਦਗੀ ਰੱਖ ਦਿੱਤਾ. ਦੈਨ ਆਈ ਰਿਮੈਂਬਰਡ ਦ ਬਿਜ਼ੀ ਸਟਰੀਟ ਸੀਨ. ਉਸ ਤੋਂ ਬਾਅਦ ਮੈਨੂੰ ਇੱਕ ਸੀਨ ਯਾਦ ਆਇਆ ਜੋ ਇੱਕ ਗਲੀ ਦਾ ਸੀਗਾ, ਜਿਹੜੀ ਬਹੁਤ ਜ਼ਿਆਦਾ ਉੱਥੇ ਭਗਦੜ ਸੀਗੀ. ਦ ਰੋਅਰ ਆਫ ਟ੍ਰੈਫਿਕ, ਅਤੇ ਟ੍ਰੈਫਿਕ ਦਾ ਮੈਨੂੰ ਸ਼ੋਰ ਸ਼ਰਾਬਾ ਵੀ ਯਾਦ ਆਇਆ. ਦ ਕਾਰ ਐਂਡ ਦ ਕ੍ਰੈਸ਼. ਉਸ ਤੋਂ ਬਾਅਦ ਮੈਨੂੰ ਯਾਦ ਆਈ ਇੱਕ ਕਾਰ ਅਤੇ ਇੱਕ ਕ੍ਰੈਸ਼, ਮੀਨਸ ਇੱਕ ਐਕਸੀਡੈਂਟ. ਮਾਈ ਹੈਂਡ ਟਚਡ ਦ ਬੈਂਡੇਜਸ ਔਨ ਮਾਈ ਆਈਜ਼. ਮੇਰੇ ਹੱਥਾਂ ਨੇ ਜਦੋਂ ਅੱਖਾਂ ਨੂੰ ਛੂਹਿਆ ਤਾਂ ਇਸ ਨੂੰ ਪਤਾ ਲੱਗਾ ਕਿ ਅੱਖਾਂ ਦੇ ਉੱਪਰ ਤਾਂ ਪੱਟੀ ਬੰਨੀ ਹੋਈ ਹੈ. ਨੋ ਗॉड, ਆਈ ਮੌਨਡ, ਨੋਟ ਦਿਸ. ਨਹੀਂ ਪਰਮਾਤਮਾ, ਇਹ ਨਹੀਂ ਹੋ ਸਕਦਾ. ਨੈਕਸਟ ਵਨ ਇਜ਼, my life was a nightmare of sounds, feelings, smells, tastes and dreadful depression. ਇਸ ਤਰੀਕੇ ਨਾਲ ਜਿਹੜੀ ਮੇਰੀ ਜ਼ਿੰਦਗੀ ਆ ਉਹ ਅਲੱਗ-ਅਲੱਗ ਧੁਨੀਆਂ ਦਾ, ਅਹਿਸਾਸਾਂ ਦਾ, ਸਮੈਲਸ ਦਾ, ਟੇਸਟ ਦਾ ਇੱਕ ਸੁਪਨਾ ਬਣ ਕੇ ਰਹਿ ਗਈ ਸੀ ਅਤੇ ਇਹਦੇ ਨਾਲ ਨਾਲ ਇੱਕ ਬਹੁਤ ਹੀ ਭਿਆਨਕ ਤਣਾਅ ਮੇਰੇ ਉੱਪਰ ਆ ਗਿਆ ਸੀ. It was a case of darkness which held me prisoner darkness. ਇਹ ਇੱਕ ਐਦਾਂ ਦੀ ਕੈਦ ਸੀਗੀ ਜਿੱਥੇ ਹਨੇਰਾ ਹੀ ਹਨੇਰਾ ਸੀਗਾ. ਐਂਡ ਦੈਟਸ ਆਲ. ਅਤੇ ਇਹੀ ਸਭ ਕੁਝ ਮੇਰੇ ਕੋਲ ਰਹਿ ਗਿਆ ਸੀ. ਟਾਈਮ ਸਟੂਡ ਸਟਿਲ. ਦ ਸਨ. ਸਮਾਂ ਉਸੇ ਤਰੀਕੇ ਨਾਲ ਖੜਾ ਸੀ. ਦ ਸਨ ਰੋਜ਼ ਨੋ ਮੋਰ ਫॉर ਮੀ. ਅਤੇ ਉਸ ਤੋਂ ਬਾਅਦ ਸੂਰਜ ਮੇਰੇ ਲਈ ਕਿਸੇ ਵੀ ਦਿਨ ਨਹੀਂ ਚੜ੍ਹਿਆ. ਦ ਬਲੂਮ ਆਫ ਫਲਾਵਰਸ, ਦ ਸਟਰੀਮਸ ਐਂਡ ਦ ਕਲੀਅਰ ਸਕਾਈ ਵਰ ਜਸਟ ਮੈਮਰੀ. ਫੁੱਲਾਂ ਦਾ ਖਿੜਨਾ, ਠੀਕ ਹੈ, ਸਟਰੀਮਸ ਅਤੇ ਸਾਫ਼ ਆਸਮਾਨ, ਇਹ ਸਭ ਮੇਰੇ ਲਈ ਯਾਦਾਂ ਬਣ ਕੇ ਰਹਿ ਗਏ ਸਨ.
ਲਾਈਫ ਸੀਮਡ ਟੂ ਬੀ ਡਾਈਂਗ ਵਿਦ ਮੀ। ਮੈਨੂੰ ਇਦਾਂ ਲੱਗ ਰਿਹਾ ਸੀ ਕਿ ਜਿਹੜੀ ਮੇਰੀ ਜ਼ਿੰਦਗੀ ਆ ਉਹ ਖਤਮ ਹੋਈ ਜਾ ਰਹੀ ਹੈ। Hour after hour, I would lie on the bed as if staring at the ceiling. ਘੰਟੇ ਤੋਂ ਘੰਟੇ ਬਾਅਦ ਮੈਂ ਬਿਸਤਰ ਦੇ ਉੱਪਰ ਪਿਆ ਸੀ, ਇੱਕ ਹਸਪੀਟਲ ਦੇ ਵਿੱਚ ਬੈੱਡ ਉੱਪਰ, ਅਤੇ ਮੈਨੂੰ ਇਦਾਂ ਲੱਗ ਰਿਹਾ ਸੀ ਕਿ ਮੈਂ ਸਟੇਅਰਿੰਗ ਟਿਕੀ ਲਗਾ ਕੇ ਉਸ ਦੀ ਛੱਤ ਵੱਲ ਦੇਖੀ ਜਾ ਰਿਹਾ ਹਾਂ। ਜਸਟ ਅ ਮਿਨਟ। ਹਾਂਜੀ, ਹਾਊ ਡੂ ਯੂ ਡੂ? ਤੁਸੀਂ ਕਿਸ ਤਰ੍ਹਾਂ ਹੋ? ਹੀ ਵਾਜ਼ ਮਾਈ ਵਾਰਡਮੇਟ ਨਈਮ, ਹੂ ਵਾਜ਼ ਨੋਨ ਐਜ਼ ਬੈਡ ਨੰਬਰ 29। ਮੈਨੂੰ ਮੇਰੇ ਵਾਰਡਮੇਟ ਰੂਮਮੇਟ ਨੇ ਪੁੱਛਿਆ, ਜਿਸ ਦਾ ਨਾਮ ਨਈਮ ਸੀ, ਜਿਸ ਨੂੰ ਬੈਡ ਨੰਬਰ 29 ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਦੈਟ ਬੀਇੰਗ ਦ ਨੰਬਰ ਆਫ ਹਿਸ ਬੈਡ, ਜੋ ਕਿ ਉਸ ਦੇ ਬੈੱਡ ਦਾ ਨੰਬਰ ਸੀ। A soft spoken, cheerful man who comforted me with many a story। ਉਹ ਬਹੁਤ ਹੀ ਵਧੀਆ ਵਿਅਕਤੀ ਸੀ, ਬਹੁਤ ਹੀ ਖੁਸ਼ ਮਿਜ਼ਾਜ ਸੀਗਾ, ਜਿਹਨੇ ਮੈਨੂੰ ਤਸੱਲੀ ਦਿੱਤੀ, ਕਈ ਕਹਾਣੀਆਂ ਸੁਣਾਈਆਂ। ਡਾਇਵਰਟਿੰਗ ਮਾਈ ਮਾਈਂਡ ਫਰੋਮ ਸ਼ੌਕਿੰਗ ਰਿਐਲਿਟੀਜ਼ ਆਫ ਦਾ ਲਾਈਫ। ਅਤੇ ਉਸਨੇ ਮੇਰੇ ਦਿਮਾਗ ਨੂੰ ਜੋ ਜ਼ਿੰਦਗੀ ਦੀਆਂ ਅਸਲੀ ਅਤੇ ਹੈਰਾਨ ਵਾਲੀਆਂ ਸੱਚਾਈਆਂ ਸਨ, ਉਹਦੇ ਤੋਂ ਥੋੜ੍ਹੇ ਟਾਈਮ ਲਈ ਪਰਾਂ ਕਰ ਦਿੱਤਾ। Except he was limped, and on bed number 29 I hardly knew anything about him। ਮੈਨੂੰ ਸਿਰਫ ਇਹ ਪਤਾ ਸੀ ਕਿ ਜਿਹੜਾ ਨਈਮ ਆ ਉਹ ਬੈੱਡ ਨੰਬਰ 29 ਦੇ ਉੱਪਰ ਹੈ, ਉਹ ਵੀ ਇੱਕ ਹਸਪੀਟਲ ਦੇ ਵਿੱਚ ਮਰੀਜ਼ ਹੈ। He wonderfully described the birds hopping among smiling brightness of the morning that I imagined I could see the scene myself go on। ਕਹਿੰਦਾ ਆਈ ਹਾਰਡ ਜਸਟ ਅ ਮਿਨਟ ਬੱਚੇ। ਹੀ ਵੰਡਰਫੁਲੀ ਡਿਸਕ੍ਰਾਈਬ ਦਾ ਵਰਡਸ। ਨਈਮ ਬਹੁਤ ਹੀ ਸੁੰਦਰ ਤਰੀਕੇ ਨਾਲ ਜੋ ਪੰਛੀ ਆ ਉਹਨਾਂ ਦੀ ਚਹਿਚਾਹਟ ਨੂੰ, ਉਹਨਾਂ ਦੀ ਕੀ ਹੈ ਕਹਿੰਦਾ ਉਛਲ ਕੁੱਦਲ ਨੂੰ ਡਿਸਕ੍ਰਾਈਬ ਕਰਦਾ ਸੀ। ਸਮਾਈਲਿੰਗ ਬ੍ਰਾਈਟਨੈਸ ਆਫ ਦਾ ਮਾਰਨਿੰਗ, ਇਸ ਦੇ ਨਾਲ ਨਾਲ ਜਿਹੜਾ ਸੂਰਜ ਕਿਵੇਂ ਚੜ੍ਹਦਾ ਵਾ, ਕੀ ਕੁਝ ਦਿਖਦਾ ਵਾ ਉਸ ਨੂੰ। ਦੈਟ ਆਈ ਇਮੈਜਿਨਡ ਆਈ ਕੁਡ ਸੀ ਦਾ ਸੀਨ ਮਾਈ ਸੈਲਫ ਗੋ ਔਨ। ਕਹਿੰਦਾ ਜੋ ਮੈਨੂੰ ਲੱਗਦਾ ਸੀ ਕਿ ਮੈਂ ਆਪਣੇ ਆਪ ਦੇਖ ਸਕਦਾ ਸੀ, ਅਤੇ ਮੈਂ ਉਸਨੂੰ ਹਮੇਸ਼ਾ ਕਹਿੰਦਾ ਸੀ ਕਿ ਅੱਗੇ ਵੱਧਦਾ ਜਾ, ਅੱਗੇ ਸੁਣਾ। ਆਈ ਵੁੱਡ ਅਰਜ ਵੈਨ ਐਵਰ ਹਿਜ਼ ਵੋਇਸ ਸਟੋਪਡ। ਜਦੋਂ ਕਦੇ ਉਹਦੀ ਆਵਾਜ਼ ਰੁਕਦੀ, ਮੈਂ ਉਹਨੂੰ ਕਹਿੰਦਾ ਵੀ ਮੈਨੂੰ ਹੋਰ ਦੱਸ, ਤੈਨੂੰ ਹੋਰ ਕੀ ਕੁਝ ਦਿਖ ਰਿਹਾ ਵਾ। ਦਸ ਹੀ ਵੁੱਡ ਮਿਨਟਲੀ ਡਿਸਕ੍ਰਾਈਬ ਦ ਸੀਨ ਆਊਟਸਾਈਡ ਹਿਜ਼ ਵਿੰਡੋਜ਼ ਦਾ ਹੋਲ ਡੇ। ਇਸ ਤਰੀਕੇ ਨਾਲ ਨਈਮ ਹਰੇਕ ਮਿੰਟ ਦਾ ਸੀਨ ਮੈਨੂੰ ਦੱਸਦਾ ਖਿੜਕੀ ਤੋਂ ਬਾਹਰ ਦੇਖ ਕੇ। ਦਿਸ ਗੇਵ ਹੋਪ ਟੂ ਮੀ। ਇਸ ਤਰੀਕੇ ਨਾਲ ਮੈਨੂੰ ਕਾਫੀ ਹੱਦ ਤੱਕ ਉਮੀਦ ਮਿਲ ਜਾਂਦੀ। ਜਸਟ ਅ ਮਿਨਟ ਬੱਚਾ। ਹਾਂਜੀ। ਲਿਸਨ ਹੀ ਸੈਡ ਵਨ ਮਾਰਨਿੰਗ। ਸੁਣੋ, ਉਸਨੇ ਇੱਕ ਸਵੇਰ ਕਿਹਾ। ਸਟਾਰਟ ਪੇਂਟਿੰਗ ਵਿਚ ਐਜ਼ ਯੂ ਸੈਡ ਵਾਜ਼ ਯੋਰ ਹੌਬੀ ਬਿਫੋਰ। ਤੁਸੀਂ ਪੇਂਟਿੰਗ ਕਿਉਂ ਨਹੀਂ ਸਟਾਰਟ ਕਰ ਦਿੰਦੇ, ਜਿਵੇਂ ਤੁਸੀਂ ਪਹਿਲਾਂ ਮੈਨੂੰ ਦੱਸਿਆ ਸੀ ਵੀ ਇਹ ਤੁਹਾਡਾ ਸ਼ੌਂਕ ਸੀ। ਆਈ ਲੈਸ਼ਡ ਆਊਟ ਐਟ ਹਿਮ। ਮੈਂ ਉਸ ਦੇ ਉੱਪਰ ਭੜਕ ਉੱਠਿਆ। ਆਈ ਸ਼ਾਊਟਡ। ਮੈਂ ਉਸਨੂੰ ਉੱਚੀ ਦੇਣੇ ਕਿਹਾ। ਗੈਟਿੰਗ ਹਿਸਟੈਰੀਕਲ ਦੈਟ ਹੀ ਹੈਡ ਨੋ ਆਈਡੀਆ ਟੂ ਜੋਕ ਅਬਾਊਟ ਮਾਈ ਆਰਟ। ਕਿ ਤੁਸੀਂ ਮੇਰੀ ਕਲਾ ਦਾ ਮਜ਼ਾਕ ਨਹੀਂ ਉਡਾ ਸਕਦੇ। ਹੀ ਲਿਮਡ ਅਵੇ ਟੂ ਹਿਸ ਬੈਡ। ਇਹ ਸੁਣਦੇ ਹੋਏ ਉਹ ਵਾਪਸ ਆਪਦੇ ਬੈੱਡ ਦੇ ਉੱਪਰ ਜਾ ਕੇ ਬੈਠ ਗਿਆ। ਡੇਜ਼ ਪਾਸਡ। ਇਸ ਤਰੀਕੇ ਨਾਲ ਦਿਨ ਬੀਤਦੇ ਗਏ। ਦੈਨ ਵਨ ਡੇ ਆਈ ਆਸਕਡ ਹਿਮ ਇਫ ਹੀ ਹੈਡ ਬੀਨ ਮੂਵਡ ਬਾਈ ਐਨੀਥਿੰਗ। ਅਤੇ ਇੱਕ ਦਿਨ ਮੈਂ ਉਹਨੂੰ ਪੁੱਛਿਆ ਵੀ ਕੀ ਤੁਸੀਂ ਕਿਸੇ ਚੀਜ਼ ਦੇ ਦੁਆਰਾ ਬਦਲੇ ਹੋ। ਯੈਸ ਹੀ ਬਿਗੇਨ ਸਲੋਲੀ। ਉਸਨੇ ਕਿਹਾ ਹਾਂ। ਵੈਲ ਮੈਨੀ ਥਿੰਗਸ। ਉਸਨੇ ਅੱਗੇ ਦੱਸਿਆ ਕਿ ਇੱਦਾਂ ਦੀਆਂ ਕਈ ਚੀਜ਼ਾਂ ਹੋਈਆਂ। ਹੀ ਸਡਨਲੀ ਬ੍ਰਾਈਟਨਡ। ਓ ਯੈਸ ਵੰਸ ਆਈ ਵਾਕਡ ਬਾਈ ਅ ਫਾਰਮ ਹਾਊਸ ਔਨ ਅ ਗੋਲਡਨ ਅਕਟੂਬਰ ਈਵਨਿੰਗ। ਕਹਿੰਦਾ ਇੱਕ ਵਾਰ ਮੈਂ ਇੱਕ ਫਾਰਮ ਹਾਊਸ ਦੇ ਕੋਲ ਦੀ ਲੰਘ ਰਿਹਾ ਸੀਗਾ। ਕਹਿੰਦਾ ਉੱਥੇ ਬਹੁਤ ਵਧੀਆ ਸ਼ਾਮ ਦੇਖਣ ਨੂੰ ਮਿਲੀ ਮੈਨੂੰ। ਐਂਡ ਆਈ ਸੌ ਆ ਹੇਸਟੇਕ। ਇਟ ਵਾਜ਼ਨਟ ਅ ਸਟ੍ਰੋ, ਇਟ ਵਾਜ਼ ਪਿਓਰ ਗੋਲਡ। ਕਹਿੰਦਾ ਮੈਂ ਕੀ ਆ ਕਣਕਾਂ ਦੇਖੀਆਂ। ਕਹਿੰਦਾ ਇਹ ਸਿਰਫ ਤੂੜੀ ਨਹੀਂ ਸੀਗੀ, ਇਹ ਬਿਲਕੁਲ ਮੈਨੂੰ ਸੋਨੇ ਦੀ ਤਰ੍ਹਾਂ ਲੱਗ ਰਹੀ ਸੀ। ਆਲ ਅਰਾਊਂਡ ਦਾ ਵਰਲਡ ਵਾਜ਼ ਐਬਲੇਸ ਵਿਦ ਕਲਰਡ ਰੈਡ ਲੀਵਸ। ਕਹਿੰਦਾ ਜੋ ਵੀ ਕੁਝ ਸੀਗਾ ਉਸ ਸਮੇਂ ਮੈਂ ਦੇਖਿਆ ਉਸ ਦ੍ਰਿਸ਼ ਦੇ ਵਿੱਚ, ਸਭ ਕੁਝ ਬਹੁਤ ਜ਼ਿਆਦਾ ਗਰਮ ਸੀ। ਵਾਈਲ ਡਕਸ ਬਾਸਕਿੰਗ ਇਨ ਦਾ ਲਾਸਟ ਗੋਲਡਨ ਰੇਸ ਆਫ ਦਾ ਸਨ ਸੈਟਿੰਗ ਔਨ ਦਾ ਬਲੱਡ ਰੈਡ ਵੈਸਟ। ਕਹਿੰਦਾ ਇਸ ਦੇ ਨਾਲ ਮੈਂ ਦੇਖਿਆ ਕਿ ਜਿਹੜੀਆਂ ਬੱਤਖਾਂ ਹਨ ਉਹ ਸਮੁੰਦਰ ਦੀ ਰੌਸ਼ਨੀ ਦੇ ਵਿੱਚ ਇੱਕ ਤਲਾਅ ਦੇ ਵਿੱਚ ਤੈਰ ਰਹੀਆਂ ਸਨ। ਦੇਅਰ ਆਈ ਸਟੂਡ ਐਂਡ ਗੈਸਡ ਅਨਏਬਲ ਟੂ ਮੂਵ। ਵਟ। ਕਹਿੰਦਾ ਉਸ ਤੋਂ ਬਾਅਦ ਮੈਂ ਉੱਥੇ ਖੜਿਆ ਰਿਹਾ ਅਤੇ ਮੈਂ ਕਿਹਾ ਵੀ ਕੀ। ਆਈ ਕ੍ਰਾਈਡ।
Didn't you paint it? ਮੈਂ ਉਸਨੂੰ ਕਿਹਾ ਵੀ ਕੀ ਤੂੰ ਇਹ ਪੇਂਟ ਨਹੀਂ ਕੀਤਾ? ਹਾਂਜੀ, just a minute. Yes, there was an uneasy silence which embarrassed me for having asked such a quest. After all, I thought everyone is not an artist. ਉਸ ਤੋਂ ਬਾਅਦ ਕਹਿੰਦਾ ਜਦੋਂ ਮੈਂ ਇਹ ਕੁਐਸਚਨ ਪੁੱਛਿਆ ਤਾਂ ਉੱਥੇ ਸਾਇਲੈਂਸ, ਚੁੱਪੀ ਛਾ ਗਈ। ਕਹਿੰਦਾ ਮੈਂ ਸੋਚਿਆ ਵੀ ਹਰ ਕੋਈ ਆਰਟਿਸਟ ਨਹੀਂ ਹੁੰਦਾ, ਮੈਂ ਗਲਤ ਸਵਾਲ ਪੁੱਛ ਲਿਆ। ਆਈ ਮੀਨ ਆਈ ਵੁੱਡ ਹੈਵ ਪੇਂਟਡ ਇਟ। ਕਹਿੰਦਾ ਮੇਰਾ ਮਤਲਬ ਸੀ ਵੀ ਜੇ ਮੈਂ ਤੁਹਾਡੀ ਜਗ੍ਹਾ 'ਤੇ ਹੁੰਦਾ ਤਾਂ ਮੈਂ ਉਹ ਦ੍ਰਿਸ਼ ਨੂੰ ਪੇਂਟ ਕਰ ਲੈਣਾ ਸੀ। ਆਈ ਸੈਡ ਹਰੀਡਲੀ, ਮੈਂ ਜਲਦੀ ਜਲਦੀ ਕਿਹਾ, ਵਾਈ ਡੋਂਟ ਯੂ ਪੇਂਟ? ਤੁਸੀਂ ਪੇਂਟ ਕਿਉਂ ਨਹੀਂ ਕਰਦੇ? ਇਟ ਇਜ਼ ਇਨ ਮਾਈ ਹੈਂਡ ਐਂਡ ਆਈ ਨੋ ਯੂ ਕੈਨ ਪੇਂਟ। ਕਹਿੰਦਾ ਮੈਂ ਕਿਹਾ ਵੀ ਇਹ ਮੇਰੇ ਹੱਥ ਦੇ ਵਿੱਚ ਹੈ ਅਤੇ ਮੈਨੂੰ ਪਤਾ ਤੁਸੀਂ ਪੇਂਟ ਕਰ ਸਕਦੇ ਹੋ। ਡੂ ਪਲੀਜ਼ ਸੇ ਯੈਸ, ਹੀ ਪਲੀਡਡ ਐਂਡ ਬਿਫੋਰ ਆਈ ਨਿਊ ਵਾਟ ਆਈ ਡਿਡ ਆਈ ਸੈਡ ਯੈਸ। ਅਤੇ ਉਸ ਤੋਂ ਬਾਅਦ ਕਹਿੰਦਾ ਨਹੀਂ, ਮੈਨੂੰ ਕਹਿਣ ਲੱਗਿਆ ਵੀ ਤੁਸੀਂ ਪੇਂਟ ਕਿਉਂ ਨਹੀਂ ਕਰਦੇ, ਮੈਨੂੰ ਪਤਾ ਤੁਸੀਂ ਕਰ ਸਕਦੇ ਹੋ। ਕਹਿੰਦਾ ਮੇਰੇ ਹੱਥ ਦੇ ਵਿੱਚ ਬਰਸ਼ ਸੀਗਾ। ਉਸ ਤੋਂ ਪਹਿਲਾਂ ਮੈਂ ਉਹਨੂੰ ਕੁਝ ਕਹਿੰਦਾ, ਕੁਝ ਸੋਚਣ ਦਾ ਮੌਕਾ ਦੇ ਦਿੰਦਾ। ਕਹਿੰਦਾ ਮੈਂ ਉਸਨੂੰ ਯੈਸ, ਹਾਂ ਕਹਿ ਚੁੱਕਾ ਸੀ। ਮਾਈ ਲਾਈਫ ਟੁਕ ਅ ਨਿਊ ਟਰਨ। ਇਸ ਤਰੀਕੇ ਨਾਲ ਮੇਰੀ ਜ਼ਿੰਦਗੀ ਦਾ ਇੱਕ ਨਵਾਂ ਸਫ਼ਰ ਸ਼ੁਰੂ ਹੋ ਗਿਆ, ਇੱਕ ਨਵਾਂ ਮੋੜ ਆਇਆ। ਹੀ ਹੈਡ ਪ੍ਰੋਵਾਈਡਡ everything needed for painting, and when the hospital attendants cried out in surprise as they entered the room, he made them quiet. ਕਹਿੰਦਾ ਉਸਨੇ ਉਹ ਸਭ ਕੁਝ ਮੈਨੂੰ ਪ੍ਰੋਵਾਈਡ ਕਰਵਾਇਆ ਜੋ ਕੁਝ ਮੈਨੂੰ ਪੇਂਟਿੰਗ ਲਈ ਚਾਹੀਦਾ ਸੀ। ਅਤੇ ਜਦੋਂ ਹੌਸਪੀਟਲ ਵਾਲਿਆਂ ਨੂੰ ਇਹ ਪਤਾ ਲੱਗਿਆ ਤਾਂ ਉਹ ਸਭ ਮੇਰੇ ਰੂਮ ਦੇ ਵਿੱਚ ਆਏ। ਉਹ ਆ ਕੇ ਉੱਚੀ ਉੱਚੀ ਬੋਲਣ ਲੱਗੇ ਤਾਂ ਨਈਮ ਨੇ ਉਹਨਾਂ ਸਭ ਨੂੰ ਚੁੱਪ ਕਰਵਾ ਦਿੱਤਾ। ਦੈਨ ਦਾ ਮਿਰੇਕਲ ਸਟਾਰਟਡ। ਉਸ ਤੋਂ ਬਾਅਦ ਕਹਿੰਦਾ ਚਮਤਕਾਰ ਹੋਣੇ ਸਟਾਰਟ ਹੋ ਗਏ। With eager but almost trembling finger, I started drawing a scene I had once admired. ਕਹਿੰਦਾ ਕੰਬਦੀਆਂ ਹੋਈਆਂ ਉਂਗਲਾਂ ਦੇ ਨਾਲ ਮੈਂ ਬਰਸ਼ ਚਲਾਉਣਾ ਸਟਾਰਟ ਕੀਤਾ, ਪੇਂਟਿੰਗ ਕਰਨੀ ਸਟਾਰਟ ਕੀਤੀ ਉਹ ਦ੍ਰਿਸ਼ ਦੀ ਜਿਹੜੀ ਮੈਂ ਇੱਕ ਵਾਰ ਪੇਂਟ ਕਰਨਾ ਚਾਹੁੰਦਾ ਸੀ। I labored on and on sketching the scene from the canvas of my memory on the paper, too absorbed to think of my blindness. ਉਸ ਤੋਂ ਬਾਅਦ ਕਹਿੰਦਾ ਮੈਂ ਉਹ ਵਾਲਾ ਜਿਹੜਾ ਸੀਨ ਆ ਉਹ ਕੈਨਵਸ ਦੇ ਉੱਪਰ ਉਤਾਰਿਆ। I finished the scene and in a shaky voice called name. ਉਸ ਤੋਂ ਬਾਅਦ ਕਹਿੰਦਾ ਜਿਹੜਾ ਵੀ ਸੀਨ ਮੈਂ ਪੇਂਟ ਕਰ ਲਿਆ ਸੀ ਉਹਨੂੰ ਮੈਂ ਖ਼ਤਮ ਕੀਤਾ ਅਤੇ ਉਸ ਤੋਂ ਬਾਅਦ ਮੈਂ ਨਈਮ ਨੂੰ ਬੁਲਾਇਆ। He bounded to my bed. For a while I heard nothing. My heart sank. ਕਹਿੰਦਾ ਉਹ ਮੇਰੇ ਕੋਲ ਆਇਆ ਅਤੇ ਬੈਠਾ। ਕਹਿੰਦਾ ਉਸਨੇ ਕੁਝ ਨਹੀਂ ਕਿਹਾ ਥੋੜ੍ਹੇ ਸਮੇਂ ਦੇ ਲਈ। ਕਹਿੰਦਾ ਇਸ ਤਰੀਕੇ ਨਾਲ ਜਿਹੜਾ ਮੇਰਾ ਦਿਲ ਹੈ ਉਹ ਕੀ ਹੈ, ਇੱਕਦਮ ਉੱਥੇ ਘਬਰਾ ਗਿਆ। I must have bungled it, I thought. Then his voice broke the silence. ਕਹਿੰਦਾ ਮੈਂ ਉਹਨੂੰ ਕਿਹਾ ਵੀ ਮੈਨੂੰ ਪਤਾ ਵਾ ਵੀ ਮੈਂ ਗੜਬੜ ਕੀਤੀ ਹੈ। ਉਸ ਤੋਂ ਬਾਅਦ ਉਹਨੇ ਬੋਲਿਆ ਨਈਮ ਕੀ ਕਹਿੰਦਾ ਰਾਜੇ? ਹੀ ਸੈਡ, what did he say? It is marvelous, ਕਿ ਇਹ ਸਭ ਬਹੁਤ ਵਧੀਆ ਹੈ। It is unbelievable, ਇਹਦੇ 'ਤੇ ਤਾਂ ਯਕੀਨ ਹੀ ਨਹੀਂ ਕੀਤਾ ਜਾ ਸਕਦਾ। You are genius, ਤੁਸੀਂ ਜੀਨੀਅਸ ਹੋ। Man, a genius, ਤੁਸੀਂ ਵਾਕਿਆ ਹੀ ਜੀਨੀਅਸ ਹੋ। Who would say you are blind? ਕੌਣ ਕਹੇਗਾ ਕਿ ਤੁਹਾਨੂੰ ਦਿਖਾਈ ਨਹੀਂ ਦਿੰਦਾ? I felt relaxed and I said really. ਉਸ ਤੋਂ ਬਾਅਦ ਮੈਨੂੰ ਥੋੜੀ ਜਿਹੀ ਤਸੱਲੀ ਮਿਲੀ ਅਤੇ ਮੈਂ ਕਿਹਾ ਤੁਸੀਂ ਸੱਚ ਕਹਿ ਰਹੇ ਹੋ। I could never believe had it not happened with myself. ਮੈਂ ਕਦੇ ਨਹੀਂ ਇਹ ਚੀਜ਼ 'ਤੇ ਯਕੀਨ ਕਰ ਸਕਦਾ ਕਿ ਇਹ ਮੇਰੇ ਨਾਲ ਹੋਇਆ ਹੈ। Every morning after breakfast, Neem would come to bed. In a dreamy voice, he would describe a scene which I would work from dawn to dusk, morning to evening, as if the day would never end. ਉਸ ਤੋਂ ਬਾਅਦ ਕਹਿੰਦਾ ਹਰੇਕ ਰੋਜ਼ ਸਵੇਰ ਨੂੰ ਨਈਮ ਮੇਰੇ ਕੋਲੇ ਆਉਂਦਾ ਬ੍ਰੇਕਫਾਸਟ ਤੋਂ ਬਾਅਦ। ਉਹ ਮੈਨੂੰ ਸੀਨ ਦੱਸਦਾ ਅਤੇ ਮੈਂ ਉਸ ਸੀਨ ਨੂੰ ਪੇਂਟਿੰਗ ਕਰਨ ਦੀ ਕੋਸ਼ਿਸ਼ ਕਰਦਾ। One canvas finished and another started. ਇਸ ਤਰੀਕੇ ਨਾਲ ਜਿਹੜੀਆਂ ਪੇਂਟਿੰਗਸ ਉਹ ਮੈਂ ਕਰਦਾ ਗਿਆ। It was wonderful. ਇਹ ਸਭ ਬਹੁਤ ਵਧੀਆ ਸੀ। ਨਈਮ would make me draw all the magic dreamland scenery. ਨਈਮ ਨੇ ਉਹ ਮੈਨੂੰ ਸਭ ਚੀਜ਼ਾਂ ਦੇ ਸੁਪਨੇ ਦਿਖਾਏ ਜੋ ਮੈਂ ਪਹਿਲਾਂ ਸੋਚੇ ਸੀ। Losing myself in his world of colors, forgetting my blindness. ਕਹਿੰਦਾ ਮੈਂ ਆਪਣੇ ਆਪ ਨੂੰ ਖੋ ਦਿੱਤਾ ਸੀ ਨਈਮ ਦੀ ਰੰਗ ਭਰੀ ਦੁਨੀਆ ਦੇ ਵਿੱਚ ਅਤੇ ਮੈਂ ਆਪਦੇ ਬਲਾਈਂਡਨੈਸ
ਅੰਨੇਪਣ ਨੂੰ ਵੀ ਭੁੱਲ ਚੁੱਕਾ ਸੀ। ਆਈ ਕ੍ਰੀਏਟਿਡ ਔਨ ਪੇਪਰ ਆਲ ਹੀ ਸੈਡ, ਮੈਂ ਉਹ ਸਭ ਚੀਜ਼ਾਂ ਪੇਪਰ ਦੇ ਉੱਪਰ ਪੇਂਟ ਕਰਦਾ ਗਿਆ ਜੋ ਨਹੀਂ ਮੈਨੂੰ ਦੱਸਦਾ ਸੀ। ਹੀ ਆਲਵੇਜ਼ ਪ੍ਰੇਜ਼ਡ ਮੀ, ਉਹਨੇ ਅਕਸਰ ਮੇਰੀ ਪ੍ਰੇਜ਼ ਕੀਤੀ। ਐਂਡ ਆਈ ਬਿਕਮ ਮੋਰ ਐਂਡ ਮੋਰ ਕਨਵਿੰਸਡ ਆਫ ਮਾਈ ਜੀਨੀਅਸ, ਅਤੇ ਮੈਂ ਹਰ ਵਾਰੀ ਉਹਦੇ ਨਾਲ ਕਨਵਿੰਸ ਹੋ ਜਾਂਦਾ ਕਿ ਅਗਰ ਇਹ ਕਹਿ ਰਿਹਾ ਵਾ ਤਾਂ ਸੱਚ ਹੀ ਹੋਣਾ ਵਾ। ਹੀ ਵੁੱਡ ਹਿਮਸੈਲਫ ਮਿਕਸ ਦ ਕਲਰਸ ਐਂਡ ਸੁਜੈਸਟ ਅ ਫੇਂਟ ਸ਼ੇਡ ਹੇਅਰ ਅ ਡਾਰਕ ਲਾਈਨ ਦੇਅਰ, ਉਹ ਆਪਣੇ ਆਪ ਵੀ ਮੈਨੂੰ ਕਲਰ ਮਿਕਸ ਕਰਕੇ ਦਿੰਦਾ ਸੀ ਅਤੇ ਕਹਿੰਦਾ ਸੀ ਕਿ ਇਸ ਸਾਈਡ ਥੋੜਾ ਗੂੜਾ ਕਲਰ ਕਰੋ, ਇਸ ਸਾਈਡ ਥੋੜਾ ਹਲਕਾ ਲਾਈਟ ਕਲਰ ਕਰੋ। ਇਟ ਵਾਜ਼ ਦੈਨ ਦ ਡਾਕਟਰਸ ਆਪਰੇਟਿਡ ਮੀ ਔਨ ਅਗੇਨ, ਇਹ ਦੂਸਰੀ ਵਾਰੀ ਸੀ ਜਦੋਂ ਡਾਕਟਰਸ ਨੇ ਮੇਰਾ ਦੁਬਾਰਾ ਆਪਰੇਸ਼ਨ ਕਰਨ ਦਾ ਨਿਰਣਾ ਲਿਆ। ਨਈਮ ਹੈਡ ਟੇਕਨ ਓਵਰ ਦਾ ਵਰਕ ਆਫ ਰੀਡਿੰਗ ਟੂ ਮੀ, ਉਸ ਤੋਂ ਬਾਅਦ ਨਈਮ ਨੇ ਉਹ ਕੰਮ ਲੈ ਲਿਆ ਪੜ੍ਹਨ ਦਾ ਮੇਰੇ ਲਈ, ਔਰ ਡਿਸਕ੍ਰਾਈਬਿੰਗ ਅ ਸੀਨ ਫਰੋਮ ਮਾਈ ਵਿੰਡੋ, ਅਤੇ ਉਹ ਇਸ ਤਰੀਕੇ ਨਾਲ ਵੱਖ-ਵੱਖ ਸੀਨਸ ਨੂੰ ਡਿਸਕ੍ਰਾਈਬ ਕਰਦਾ ਸੀ ਖਿੜਕੀ ਤੋਂ ਬਾਹਰ ਦੇਖ ਕੇ। ਐਜ਼ ਆਈ ਵਾਜ਼ ਅਨਏਬਲ ਟੂ ਮੂਵ ਫਰੋਮ ਦਾ ਬੈਡ, ਕਿਉਂਕਿ ਮੈਂ ਹਿੱਲ ਨਹੀਂ ਸੀ ਸਕਦਾ ਬੈੱਡ ਤੋਂ, ਕਿਉਂਕਿ ਮੇਰਾ ਆਪਰੇਸ਼ਨ ਹੋਇਆ ਸੀ। ਐਸ ਡੇਜ਼ ਪਾਸਟ, ਜਿਵੇਂ ਹੀ ਦਿਨ ਲੰਘਦੇ ਗਏ, ਮਾਈ ਐਨਜ਼ਾਈਟੀ ਇਨਕਰੀਜ਼ਡ, ਮੇਰੀ ਚਿੰਤਾ ਵੱਧਦੀ ਗਈ। ਪਾਰਟਲੀ ਬਿਕੋਜ਼ ਆਈ ਵਾਂਟਿਡ ਟੂ ਸੀ, ਇਹਦਾ ਰੀਜ਼ਨ ਕੀ ਸੀਗਾ? ਕਿਉਂਕਿ ਕਹਿੰਦਾ ਮੈਂ ਦੇਖਣਾ ਚਾਹੁੰਦਾ ਸੀ। ਕੀ ਦੇਖਣਾ ਚਾਹੁੰਦਾ ਸੀ? ਆਈ ਵਾਂਟਿਡ ਟੂ ਸੀ ਦਾ ਵਰਲਡ ਆਫ ਕਲਰਸ ਵਿਦ ਮਾਈ ਓਨ ਆਈਜ਼, ਮੈਂ ਆਪਦੀਆਂ ਅੱਖਾਂ ਨਾਲ ਸੰਸਾਰ ਦੇ ਕੁਦਰਤ ਦੇ ਰੰਗ ਦੇਖਣਾ ਚਾਹੁੰਦਾ ਸੀ। ਬਟ ਮੋਸਟਲੀ ਬਿਕੋਜ਼ ਆਈ ਹੈਡ ਸਪੈਂਟ ਮਾਈ ਲਾਸਟ ਰੁਪੀ ਔਨ ਦਿਸ ਵੈਰੀ ਆਪਰੇਸ਼ਨ, ਪਰ ਕਹਿੰਦਾ ਕਿਉਂਕਿ ਮੇਰੇ ਕੋਲ ਜਿੰਨੇ ਵੀ ਪੈਸੇ ਸੀ ਮੈਂ ਇਸ ਸੈਕਿੰਡ ਆਪਰੇਸ਼ਨ ਦੇ ਉੱਪਰ ਲਗਾ ਚੁੱਕਾ ਸੀ। ਐਂਡ ਇਨ ਕੇਸ ਆਫ ਫੇਲੀਅਰ, ਅਗਰ ਕਹਿੰਦਾ ਇਹ ਆਪਰੇਸ਼ਨ ਫੇਲ ਹੁੰਦਾ, ਆਈ ਵੁੱਡ ਹੈਵ ਟੂ ਲੀਡ ਅ ਰਿਚਡ ਲਾਈਫ ਆਫ ਡਾਰਕਨੈਸ ਐਂਡ ਮਿਸਰੀ, ਤਾਂ ਕਹਿੰਦਾ ਮੈਨੂੰ ਇੱਕ ਇੱਦਾਂ ਦੀ ਜ਼ਿੰਦਗੀ ਬਿਤਾਉਣੀ ਪੈਣੀ ਸੀ ਜਿਹੜੀ ਹਨੇਰੇ ਨਾਲ ਭਰੀ ਸੀ ਅਤੇ ਜਿਹੜੀ ਦੁੱਖਾਂ ਦੇ ਨਾਲ ਭਰੀ ਹੋਈ ਸੀ। ਆਈ ਵੈਂਟ ਟੂ ਡਾਕਟਰਸ ਰੂਮ ਵਿਦ ਦ ਨਰਸ, ਮੈਂ ਨਰਸ ਦੇ ਨਾਲ ਡਾਕਟਰ ਦੇ ਰੂਮ ਵਿੱਚ ਗਿਆ। ਵੈਨ ਨਈਮ ਕੇਮ ਐਂਡ ਸੈਡ ਇਟਸ ਅ ਬਿਊਟੀਫੁਲ ਡੇ, ਜਦੋਂ ਨਈਮ ਆਇਆ ਅਤੇ ਉਸਨੇ ਕਿਹਾ ਕਿ ਇਹ ਦਿਨ ਬਹੁਤ ਸੁੰਦਰ ਹੈ। ਆਈ ਹੋਪ ਯੂ ਸੀ ਇਟ ਸੂਨ, ਮੈਨੂੰ ਉਮੀਦ ਹੈ ਤੁਸੀਂ ਇਸ ਦਿਨ ਨੂੰ ਜਲਦੀ ਹੀ ਦੇਖੋਗੇ। ਆਈ ਟਰਾਈਡ ਟੂ ਆਨਸਰ ਬਟ ਦੇਅਰ ਵਾਜ਼ ਅ ਲੰਪ ਇਨ ਮਾਈ ਥਰੋਟ, ਮੈਂ ਕੋਸ਼ਿਸ਼ ਕੀਤੀ ਆਨਸਰ ਕਰਨ ਦੀ, ਉੱਤਰ ਦੇਣ ਦੀ, ਪਰ ਮੇਰੇ ਗਲ ਦੇ ਵਿੱਚ ਕਿਸੇ ਚੀਜ਼ ਕਰਕੇ ਮੈਂ ਰੁਕ ਗਿਆ। ਆਈ ਸਮੈਲਟ ਦਾ ਸਮੈਲ ਆਫ ਆਪਰੇਸ਼ਨ ਥੀਏਟਰ, ਉਸ ਤੋਂ ਬਾਅਦ ਮੈਨੂੰ ਅਹਿਸਾਸ ਹੋਇਆ ਕਿ ਮੈਨੂੰ ਆਪਰੇਸ਼ਨ ਥੀਏਟਰ ਦੇ ਵਿੱਚ ਲੈ ਗਏ ਹਨ। ਆਈ ਫੈਲਟ ਗਲਵਡ ਹੈਂਡ ਟਚਿੰਗ ਮੀ ਜੈਂਟਲੀ, ਉਸ ਤੋਂ ਬਾਅਦ ਮੈਨੂੰ ਅਹਿਸਾਸ ਹੋਇਆ ਕਿ ਜਿਹੜੇ ਡਾਕਟਰਸ ਆ ਉਹਨਾਂ ਦੇ ਗਲਵਸ ਪਾਏ ਹੋਏ ਆ ਅਤੇ ਉਹ ਮੇਰੇ ਫੇਸ ਨੂੰ ਟੱਚ ਕਰ ਰਹੇ ਹਨ। ਮਾਈ ਬੈਂਡੇਜ ਵਾਜ਼ ਬੀਇੰਗ ਅਨਵਾਉਂਟਡ, ਜਿਹੜੀ ਮੇਰੀ ਬੈਂਡੇਜ ਆ, ਅੱਖਾਂ ਦੀ ਪੱਟੀ ਆ, ਉਹ ਖੋਲ ਦਿੱਤੀ ਗਈ। ਦ ਕਲੌਕ ਟਿਕਡ ਐਂਡ ਅ ਵੌਇਸ ਸੈਡ ਓਪਨ ਯੋਰ ਆਈਜ਼, ਉਸ ਤੋਂ ਬਾਅਦ ਇੱਥੇ ਰਾਜੀ ਆਈਜ਼ ਹੈ EYES, ਹੇਅਰ ਇਜ਼ ਅ ਟਾਈਪੋ। ਉਸ ਤੋਂ ਬਾਅਦ ਘੜੀ ਦੀ ਆਵਾਜ਼ ਮੈਨੂੰ ਸੁਣਾਈ ਦਿੱਤੀ ਅਤੇ ਇੱਕ ਆਵਾਜ਼ ਨੇ ਕਿਹਾ ਕਿ ਆਪਦੀਆਂ ਅੱਖਾਂ ਖੋਲ੍ਹੋ। ਆਈ ਓਪਨਡ ਮਾਈ ਆਈਜ਼, ਅਤੇ ਮੈਂ ਆਪਦੀਆਂ ਅੱਖਾਂ ਖੋਲ੍ਹੀਆਂ। ਦੇਅਰ ਵਾਜ਼ ਦ ਸੇਮ ਅਨਐਂਡਿੰਗ ਡਾਰਕਨੈਸ, ਅਤੇ ਜਦੋਂ ਮੈਂ ਅੱਖਾਂ ਖੋਲ੍ਹੀਆਂ ਤਾਂ ਮੈਨੂੰ ਉਹੀ ਕਦੇ ਨਾ ਖਤਮ ਹੋਣ ਵਾਲਾ ਹਨੇਰਾ ਦਿਖਿਆ। ਨੈਕਸਟ ਵਨ ਇਜ਼ ਆਈ ਵਾਜ਼ ਬੈਕ ਇਨ ਮਾਈ ਰੂਮ, ਉਸ ਤੋਂ ਬਾਅਦ ਮੈਂ ਆਪਦੇ ਕਮਰੇ ਦੇ ਵਿੱਚ ਵਾਪਸ ਆ ਗਿਆ। ਹੈਲਪਡ ਬਾਏ ਦ ਨਰਸ, ਅਤੇ ਨਰਸ ਨੇ ਮੇਰੀ ਸਹਾਇਤਾ ਕੀਤੀ। ਸੋ ਦੇਅਰ ਵਾਜ਼ ਮਾਈ ਲਾਈਫ ਫੁੱਲ ਆਫ ਡਾਰਕਨੈਸ, ਇਸ ਤਰੀਕੇ ਨਾਲ ਜਿਹੜੀ ਮੇਰੀ ਜ਼ਿੰਦਗੀ ਆ ਉਹ ਅੰਧੇਰੇ ਦੇ ਨਾਲ ਭਰੀ ਹੋਈ ਸੀ। ਆਈ ਬuried ਮਾਈ ਹੈਡ ਇਨ ਦ ਪਿਲੋ, ਮੈਂ ਆਪਣਾ ਸਿਰ ਸਿਰਹਾਣੇ ਦੇ ਵਿੱਚ ਲੁਕੋ ਲਿਆ। ਨਈਮ ਵਾਜ਼ ਔਨ ਮਾਈ ਸਾਈਡ ਕੰਸੋਲਿੰਗ ਮੀ, ਨਈਮ ਮੇਰੇ ਕੋਲ ਬੈਠਾ ਸੀ, ਮੈਨੂੰ ਦਿਲਾਸਾ ਦੇ ਰਿਹਾ ਸੀ। ਆਈ ਵਿਲ ਬੀ ਗੋਇੰਗ ਸੂਨ ਨਈਮ, ਆਈ ਸੈਡ ਸੈਡਲੀ ਵਨ ਡੇ, ਮੈਂ ਨਈਮ ਨੂੰ ਕਿਹਾ ਕਿ ਮੈਂ ਜਲਦੀ ਹੀ ਇੱਥੋਂ ਇੱਕ ਦਿਨ ਚਲਾ ਜਾਵਾਂਗਾ। ਆਈ ਹੈਵ ਨੋ ਮਨੀ ਨਾਓ, ਮੇਰੇ ਕੋਲ ਕੋਈ ਵੀ ਪੈਸਾ ਨਹੀਂ ਬਚਿਆ। ਦਿਸ ਆਪਰੇਸ਼ਨ ਕੋਸਟ ਮੀ ਆਲ ਆਈ ਹੈਡ, ਇਸ ਆਪਰੇਸ਼ਨ ਦੇ ਉੱਪਰ ਮੈਂ ਆਪਦੇ ਸਾਰੇ ਪੈਸੇ ਲਗਾ ਦਿੱਤੇ ਜਿੰਨੇ ਵੀ ਮੇਰੇ ਕੋਲੇ ਸੀ। ਹੀ ਵਾਜ਼ ਸ਼ੌਕਡ, ਉਹ ਬਹੁਤ ਹੈਰਾਨ ਹੋਇਆ। ਓ ਨੋ, ਇੱਦਾਂ ਨਹੀਂ ਹੋ ਸਕਦਾ। ਆਈ ਹੈਵ ਸਮ ਮਨੀ, ਤਾਂ ਨਈਮ ਕਹਿੰਦਾ ਵਾ ਵੀ ਮੇਰੇ ਕੋਲੇ ਕੁਝ ਪੈਸੇ ਹਨ। ਯੂ ਕੈਨ ਹੈਵ ਇਟ, ਤੁਸੀਂ ਇਹਨਾਂ ਨੂੰ ਲੈ ਸਕਦੇ ਹੋ। ਹੀ ਸੈਡ ਸੌਫਟਲੀ, ਉਸਨੇ ਬੜੇ ਪਿਆਰ ਨਾਲ ਕਿਹਾ। ਆਈ ਰਿਪਲਾਈਡ ਫੇਮਲੀ ਥੈਂਕਸ ਨੇਮ, ਮੈਂ ਉਸਨੂੰ ਕਿਹਾ ਬਹੁਤ ਪਿਆਰ ਨਾਲ ਵੀ ਤੁਹਾਡਾ ਧੰਨਵਾਦ। ਆਈ ਹੈਵ ਨੈਵਰ ਬੈਗਡ ਨੋਰ ਵਿਲ ਆਈ, ਮੈਂ ਕਿਹਾ ਵੀ ਨਾ ਮੈਂ ਕਦੇ ਕਿਸੇ ਤੋਂ ਕੁਝ ਮੰਗਿਆ ਹੈ ਅਤੇ ਨਾ ਹੀ ਆਪਦੀ ਜ਼ਿੰਦਗੀ ਦੇ ਵਿੱਚ ਮੰਗਾਂਗਾ। ਥੈਂਕਸ ਆਲ ਦਾ ਸੇਮ, ਪਰ ਫਿਰ ਵੀ ਤੁਹਾਡੀ ਮਦਦ ਦੇ ਲਈ ਧੰਨਵਾਦ। ਹੀ ਟਰਾਈਡ ਟੂ ਪਰਸੂਏਟ ਮੀ ਬਟ ਆਈ ਡਿਡੰਟ ਲਿਸਨ, ਉਹਨੇ ਬਹੁਤ ਕੋਸ਼ਿਸ਼ ਕੀਤੀ ਮੈਨੂੰ ਮਨਾਉਣ ਦੀ, ਪਰ ਮੈਂ ਨਈਮ ਦੀ ਇੱਕ ਵੀ ਗੱਲ ਨਾ ਸੁਣੀ। ਹਾਂਜੀ, ਨੈਕਸਟ ਪੈਰਾਗ੍ਰਾਫ।
One evening, ਇੱਕ ਸ਼ਾਮ ਨੂੰ, Naeem came running to me. Listen, old fellow, there is a friend of mine who is an art lover. ਉਹ ਮੈਨੂੰ ਕਹਿੰਦਾ ਵਾ ਵੀ ਸੁਣੋ ਮੇਰੇ ਦੋਸਤ, ਮੇਰਾ ਇੱਕ ਦੋਸਤ ਹੈ ਜਿਹਨੂੰ ਆਰਟ ਬਹੁਤ ਜ਼ਿਆਦਾ ਪਸੰਦ ਹੈ. He wants to buy your paintings. ਉਹ ਤੁਹਾਡੀਆਂ ਪੇਂਟਿੰਗਸ ਖਰੀਦਣਾ ਚਾਹੁੰਦਾ ਹੈ. How can that be? ਇਹ ਕਿੱਦਾਂ ਹੋ ਸਕਦਾ ਹੈ? They must be awful. ਇਹ ਤਾਂ ਬਹੁਤ ਹੀ ਭਿਆਨਕ ਹੋਵੇਗਾ, ਇਹ ਤਾਂ ਬਹੁਤ ਹੀ ਬੁਰੀ ਗੱਲ ਹੈ. ਮੈਨੂੰ ਨਹੀਂ ਲੱਗਦਾ ਵੀ ਤੇਰਾ ਦੋਸਤ ਮੇਰੀਆਂ ਪੇਂਟਿੰਗਸ ਖਰੀਦੇਗਾ, ਉਹ ਤਾਂ ਬਹੁਤ ਹੀ ਬੁਰੀਆਂ ਹਨ. I thought, ਮੈਂ ਸੋਚਿਆ, he is rich and we can strike a bargain. ਕਹਿੰਦਾ ਉਹ ਕਾਫੀ ਅਮੀਰ ਹੈ ਅਤੇ ਆਪਾਂ ਉਹਦੇ ਨਾਲ ਗੱਲ ਕਰ ਸਕਦੇ ਹਾਂ. I consented and Neem danced round the room with joy. ਮੈਂ ਉਸਨੂੰ ਹਾਂ ਕਹਿ ਦਿੱਤੀ ਅਤੇ ਨੀਮ ਬਹੁਤ ਖੁਸ਼ ਹੋ ਗਿਆ. Next day he handed me some crisp bank notes. ਅਗਲੇ ਦਿਨ ਉਸਨੇ ਮੈਨੂੰ ਕੁਝ ਨੋਟ ਦਿੱਤੇ ਜੋ ਉਹ ਬੈਂਕ ਤੋਂ ਲੈ ਕੇ ਆਇਆ ਸੀ. ਮਾਈ ਹੈਪੀਨੈਸ ਨਿਊ ਨੋ ਬਾਉਂਡਸ. ਅਤੇ ਮੇਰੀ ਖੁਸ਼ੀ ਦੀ ਕੋਈ ਵੀ ਲਿਮਿਟ ਨਹੀਂ ਰਹੀ. ਹੋਪ ਸੋਡ ਵੰਸ ਅਗੇਨ. ਮੇਰੇ ਕੋਲ ਉਮੀਦ ਵਾਪਸ ਆ ਗਈ. ਵੰਸ ਅਗੇਨ ਆਈ ਵਾਜ਼ ਲਿਵਿੰਗ ਫॉर ਸਮਥਿੰਗ. ਮੈਨੂੰ ਇੱਦਾਂ ਲੱਗਿਆ ਕਿ ਮੇਰੇ ਕੋਲ ਹੁਣ ਵੀ ਜੀਣ ਦੇ ਲਈ, ਜਿੰਦਾ ਰਹਿਣ ਦੇ ਲਈ ਇੱਕ ਵਜ੍ਹਾ ਸੀ. ਨੈਕਸਟ ਵਨ ਇਜ਼, ਜਸਟ ਅ ਮਿਨਟ ਬੱਚੇ. ਹਾਂਜੀ, ਆਈ ਟੁੱਕ ਟੂ ਪੇਂਟਿੰਗ ਅਗੇਨ. ਉਸ ਤੋਂ ਬਾਅਦ ਮੈਂ ਪੇਂਟਿੰਗ ਦੁਬਾਰਾ ਕਰਨੀ ਸਟਾਰਟ ਕਰ ਦਿੱਤੀ. ਐਵਰੀ ਮਾਰਨਿੰਗ ਨਈਮ ਵੁੱਡ ਸਿਟ ਬਾਏ ਮਾਈ ਸਾਈਡ ਐਂਡ ਬਿਗੇਨ ਹਿਜ਼ ਡ੍ਰੀਮੀ ਟੇਲ. ਹਰ ਸਵੇਰ ਨਈਮ ਮੇਰੇ ਕੋਲ ਆਉਂਦਾ, ਬੈਠਦਾ ਅਤੇ ਆਪਦੀ ਸੁਪਨਿਆਂ ਭਰੀ ਜਿਹੜੀ ਜ਼ਿੰਦਗੀ ਆ, ਸੁਪਨਿਆਂ ਭਰੀ ਜਿਹੜੀ ਟੇਲ ਆ, ਕਹਾਣੀ ਆ, ਉਹ ਮੈਨੂੰ ਸੁਣਾਉਂਦਾ. ਆਈ ਡਰਿਊ on and on. ਅਤੇ ਮੈਂ ਇਸ ਤਰੀਕੇ ਨਾਲ ਪੇਂਟਿੰਗ ਕਰਦਾ ਗਿਆ. The unknown buyer appeared off and on and bought my paintings. ਅਤੇ ਜਿਹਨੂੰ ਮੈਂ ਜਾਣਦਾ ਨਹੀਂ ਸੀ, ਜੋ ਮੇਰੀਆਂ ਪੇਂਟਿੰਗਸ ਖਰੀਦਣ ਵਾਲਾ ਸੀ, ਉਹ ਇਸੇ ਤਰੀਕੇ ਨਾਲ ਹਸਪੀਟਲ ਦੇ ਵਿੱਚ ਆਉਂਦਾ ਰਿਹਾ ਅਤੇ ਮੇਰੀਆਂ ਪੇਂਟਿੰਗਸ ਖਰੀਦਦਾ ਰਿਹਾ. ਨਈਮ ਡਿਸਕ੍ਰਾਈਬਡ scenes of four seasons with such feelings, especially the sunset ones. ਨਈਮ ਸਾਰੇ ਸੀਜ਼ਨਸ ਨੂੰ ਬਹੁਤ ਹੀ ਪਿਆਰ ਦੇ ਨਾਲ ਡਿਸਕ੍ਰਾਈਬ ਕਰਦਾ ਸੀ, ਖਾਸ ਕਰਕੇ ਜਿਹੜੇ ਸੂਰਜ ਛਿਪਣ ਵਾਲੇ ਦ੍ਰਿਸ਼ ਹੁੰਦੇ ਸੀ. ਐਗਜ਼ਾਮਪਲ, ਪਿੰਕ, ਪਰਪਲ, ਵਾਈਟ, ਵਾਇਓਲੇਟ ਐਂਡ ਆਲ ਸ਼ੇਡਸ ਆਫ ਗੋਲਡ ਵਰ ਸਪਲੈਸ਼ਡ ਬਿਫੋਰ ਮਾਈ ਮਾਈਂਡਸ ਆਈ. ਜਦੋਂ ਉਹ ਵੱਖ-ਵੱਖ ਰੰਗਾਂ ਬਾਰੇ ਦੱਸਦਾ ਤਾਂ ਮੈਨੂੰ ਇੱਦਾਂ ਲੱਗਦਾ ਸੀ ਕਿ ਵਾਕਿਆ ਹੀ ਜਿਵੇਂ ਮੈਂ ਅਸਲ ਦੇ ਵਿੱਚ ਇਹ ਸਭ ਰੰਗਾਂ ਨੂੰ ਦੇਖ ਰਿਹਾ ਹੋਵਾਂ. ਆਲ ਮਾਈ ਪੇਂਟਿੰਗਸ ਹੈਡ ਬੀਨ ਬੌਟ. ਮੇਰੀਆਂ ਸਾਰੀਆਂ ਪੇਂਟਿੰਗਸ ਖਰੀਦੀਆਂ ਜਾ ਚੁੱਕੀਆਂ ਸਨ. ਐਂਡ ਆਈ ਫਾਊਂਡ ਮਾਈ ਸੈਲਫ ਰੈਡੀ ਫॉर ਦਾ ਥਰਡ ਆਪਰੇਸ਼ਨ. ਅਤੇ ਮੈਂ ਹੁਣ ਆਪਣੇ ਆਪ ਨੂੰ ਤਿਆਰ ਪਾਇਆ ਆਪਦੇ ਤੀਸਰੇ ਆਪਰੇਸ਼ਨ ਦੇ ਲਈ. ਆਫਟਰ ਦਾ ਆਪਰੇਸ਼ਨ ਤੋਂ ਬਾਅਦ, ਵੈਨ ਆਈ ਰੀਗੇਨਡ ਮਾਈ ਕੌਨਸ਼ੀਅਸਨੈਸ, ਜਦੋਂ ਮੈਨੂੰ ਹੋਸ਼ ਆਇਆ, ਆਈ ਵਾਜ਼ told not to move or speak with anyone. ਤਾਂ ਮੈਨੂੰ ਇੰਸਟਰਕਸ਼ਨ ਦਿੱਤੀ ਗਈ ਕਿ ਮੈਂ ਕਿਸੇ ਦੇ ਨਾਲ ਬੋਲਾਂਗਾ ਨਹੀਂ, ਨਾ ਹੀ ਮੈਂ ਆਪਦੇ ਬਿਸਤਰ ਤੋਂ ਹਿੱਲਾਂਗਾ. when my bandage was to be opened, ਜਦੋਂ ਮੇਰੀ ਅੱਖਾਂ ਦੀ ਪੱਟੀ ਖੁੱਲ੍ਹਣ ਵਾਲੀ ਸੀ, I asked for Naeem. ਤਾਂ ਮੈਂ ਨਈਮ ਦੇ ਬਾਰੇ ਪੁੱਛਿਆ. but the nurse said he was ill and couldn't come. ਕਿ ਨਈਮ ਤਾਂ, ਪਰ ਨਰਸ ਨੇ ਕਿਹਾ ਕਿ ਨਈਮ ਤਾਂ ਬਿਮਾਰ ਸੀ, ਤਾਂ ਕਰਕੇ ਉਹ ਤੁਹਾਡੇ ਕੋਲ ਆ ਨਹੀਂ ਸਕਿਆ. ਹਾਂਜੀ, next one is, yes, the doctor removed the bandage and when I opened my eyes, a flash of light tore through my eyes. I could see. ਡਾਕਟਰ ਨੇ ਮੇਰੀ ਅੱਖਾਂ ਦੀ ਪੱਟੀ ਹਟਾਈ. ਜਦੋਂ ਮੈਂ ਹੌਲੀ-ਹੌਲੀ ਅੱਖਾਂ ਖੋਲ੍ਹੀਆਂ ਤਾਂ ਮੈਂ ਦੇਖ ਸਕਦਾ ਸੀ, ਮੈਨੂੰ ਰੋਸ਼ਨੀ ਦਿਖਾਈ ਦਿੱਤੀ. ਇਹਦਾ ਮਤਲਬ ਹੁਣ ਮੇਰੀ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ ਸੀ. They wheeled me back to my room. ਉਹ ਮੈਨੂੰ ਵਾਪਸ ਮੇਰੇ ਰੂਮ ਦੇ ਵਿੱਚ ਛੱਡ ਆਏ. I cried, ਨਈਮ ਸਿਸਟਰ, ਵੇਅਰ ਇਜ਼ ਨਈਮ. ਮੈਂ ਉੱਚੀ ਬੋਲਿਆ, ਨਈਮ ਸਿਸਟਰ, ਨਈਮ ਕਿੱਥੇ ਹੈ? The nurse's face turned pale as she handed me Naeem's letter. ਮੇਰੇ ਇਹ ਸ਼ਬਦ ਕਹਿਣ 'ਤੇ ਕਿ ਨਈਮ ਕਿੱਥੇ ਹੈ, ਨਰਸ ਦਾ ਜਿਹੜਾ ਫੇਸ ਹੈ ਉਹ ਪੀਲਾ ਪੈ ਚੁੱਕਿਆ ਸੀ ਅਤੇ ਉਸਨੇ ਮੈਨੂੰ ਨਈਮ ਦੁਆਰਾ ਲਿਖਿਆ ਹੋਇਆ ਇੱਕ ਲੈਟਰ ਦਿੱਤਾ. The goddess of art smiled on me. ਇਸ ਤਰੀਕੇ ਨਾਲ ਕਹਿੰਦਾ ਜਿਹੜੀ ਗੋਡਿਸ ਆਪਾਂ ਕਹਿ ਦਿੰਦੇ ਹਾਂ ਕਿ ਪਰਮਾਤਮਾ ਹੈ, ਜੋ ਦੇਵੀ ਹੈ, ਕਾਦੀ ਰਾਜੇ ਆਰਟ ਦੀ, ਕਲਾ ਦੀ, ਉਹਨੇ ਮੇਰੇ ਉੱਪਰ ਸਮਾਈਲ ਕੀਤੀ, ਮਤਲਬ ਖੁਸ਼ ਹੋਈ. ਐਂਡ ਦੈਨ ਐਜ਼ ਕੁਇਕਲੀ ਐਜ਼ ਸ਼ੀ ਹੈਡ ਕਮ ਸ਼ੀ ਵੈਨਿਸਡ. ਅਤੇ ਉਸ ਤੋਂ ਬਾਅਦ ਕਹਿੰਦਾ ਜਿੰਨੀ ਛੇਤੀ ਮੈਨੂੰ ਖੁਸ਼ੀ ਮਿਲੀ ਸੀ, ਓਨੀ ਛੇਤੀ ਹੀ ਜਿਹੜੀ ਮੇਰੇ ਤੋਂ ਖੁਸ਼ੀ ਉਹ ਸਾਰੀ ਦੂਰ ਹੋ ਗਈ. ਮੈਡ ਵਿਦ ਗਰੀਫ,
I rushed to the cupboard and there lay all my paintings. ਮੈਂ ਪਾਗਲ ਹੋ ਚੁੱਕਿਆ ਸੀਗਾ। ਠੀਕ ਹੈ, ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ। ਮੈਂ ਜਾ ਕੇ ਅਲਮੀਰਾ ਖੋਲੀ ਅਤੇ ਦੇਖੀਆਂ, ਉੱਥੇ ਮੇਰੀਆਂ ਸਾਰੀਆਂ ਪੇਂਟਿੰਗਸ ਪਈਆਂ ਸੀ। ਮੇਅਰ ਮਾਸਸ ਆਫ ਹੈਪਹੈਜ਼ਾਰਡ ਲਾਈਨਸ, ਕਹਿੰਦਾ ਉਹ ਕੁਝ ਵੀ ਨਹੀਂ ਸਨ, ਸਿਰਫ ਟੇਢੀਆਂ ਵਿੰਗੀਆਂ ਲਾਈਨਾਂ ਹੀ ਸਨ, ਵਿਦਆਊਟ ਐਨੀ ਕਲਰ, ਅਤੇ ਉਹਨਾਂ ਦੇ ਵਿੱਚ ਕੋਈ ਰੰਗ ਵੀ ਨਹੀਂ ਸੀ। ਦ ਨਰਸ ਸਪੋਕ, ਉਸ ਤੋਂ ਬਾਅਦ ਨਰਸ ਬੋਲੀ, ਹੀ ਵਾਜ਼ ਅ ਗ੍ਰੇਟ ਮੈਨ, ਕਿ ਨਈਮ ਇੱਕ ਬਹੁਤ ਵਧੀਆ ਵਿਅਕਤੀ ਸੀ। ਵਿਦ ਆਲ ਹਿਜ਼ ਮਨੀ ਹੀ ਬੌਟ ਥੀਸ ਪੇਂਟਿੰਗਸ, ਕਹਿੰਦਾ ਨਰਸ ਕਹਿੰਦੀ ਆ ਕਿ ਉਹਨੇ ਆਪਦੇ ਸਾਰੇ ਪੈਸਿਆਂ ਦੇ ਨਾਲ ਤੁਹਾਡੀਆਂ ਇਹ ਪੇਂਟਿੰਗਸ ਖਰੀਦੀਆਂ ਹਨ। ਐਂਡ ਮੂਵਡ ਆਊਟ ਆਫ ਦ ਹਸਪੀਟਲ ਵੈਨ ਹੀ ਕੁਡਨਟ ਅਫੋਰਡ ਇਟ, ਅਤੇ ਉਹ ਹਸਪੀਟਲ ਤੋਂ ਚਲਿਆ ਗਿਆ ਜਦੋਂ ਉਹਦੇ ਕੋਲ ਸਾਰੇ ਪੈਸੇ ਖਤਮ ਹੋ ਗਏ। ਹੀ ਕੁਡਨਟ ਹੈਵ ਹਿਜ਼ ਥਰਡ ਆਪਰੇਸ਼ਨ, ਅਤੇ ਨਰਸ ਕਹਿੰਦੀ ਹੈ ਵੀ ਨਈਮ ਆਪਦਾ ਤੀਸਰਾ ਆਪਰੇਸ਼ਨ ਨਹੀਂ ਕਰਵਾ ਸਕਿਆ। ਵਟ, ਆਈ ਕ੍ਰਾਈਡ, ਆਪਰੇਸ਼ਨ, ਵਿਚ ਆਪਰੇਸ਼ਨ, ਉਸ ਤੋਂ ਬਾਅਦ ਮੈਂ ਕਿਹਾ ਕੀ, ਕਿਹੜਾ ਆਪਰੇਸ਼ਨ। ਵਾਈ, ਹਿਜ਼ ਆਈਜ਼ ਬਿਕੋਜ਼ ਹੀ ਵਾਜ਼ ਬਲਾਈਂਡ, ਸ਼ੀ ਸੈਡ, ਕਹਿੰਦਾ ਮੈਂ ਕਿਹਾ ਕਿਉਂ, ਕਾਹਦਾ ਆਪਰੇਸ਼ਨ, ਤਾਂ ਨਰਸ ਕਹਿੰਦੀ ਹੈ ਹਿਜ਼ ਆਈਜ਼, ਕਿ ਉਹਦੀਆਂ ਅੱਖਾਂ, ਕਿਉਂਕਿ ਉਹ ਵੀ ਤੁਹਾਡੀ ਤਰ੍ਹਾਂ ਹੀ ਬਲਾਈਂਡ ਸੀ, ਉਹਨੇ ਆਪਦੀਆਂ ਅੱਖਾਂ ਦਾ ਆਪਰੇਸ਼ਨ ਕਰਵਾਉਣਾ ਸੀ। ਆਈ ਵਾਜ਼ ਅਨਏਬਲ ਟੂ ਮੂਵ ਫॉर ਸਮ ਟਾਈਮ, ਜਦੋਂ ਮੈਂ ਇਹ ਸ਼ਬਦ ਸੁਣੇ ਤਾਂ ਮੈਂ ਉੱਥੇ ਹੀ ਠਹਿਰ ਗਿਆ, ਮੇਰੇ ਤੋਂ ਤੁਰਿਆ ਫਿਰਿਆ ਵੀ ਨਹੀਂ ਗਿਆ। ਟੀਅਰਸ ਬਲਾਈਂਡਡ ਮਾਈ ਆਈਜ਼, ਅਤੇ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆਉਣੇ ਸਟਾਰਟ ਹੋ ਗਏ, ਅਤੇ ਮੈਨੂੰ ਇੱਦਾਂ ਲੱਗਿਆ ਕਿ ਮੈਨੂੰ ਇੱਕ ਵਾਰ ਫਿਰ ਤੋਂ ਦਿਖਣੋਂ ਹਟ ਗਿਆ ਹੈ। Under his pillow were 4 paintings he had painted of the 4 seasons before he was blind. ਜਦੋਂ ਮੈਂ ਉਸ ਦਾ ਸਿਰਹਾਣਾ ਦੇਖਿਆ ਤਾਂ ਉਸ ਦੇ ਨੀਚੇ 4 ਉਹ ਪੇਂਟਿੰਗਸ ਸਨ ਜੋ ਉਸਨੇ ਆਪ ਪੇਂਟ ਕੀਤੀਆਂ ਸਨ ਉਦੋਂ ਜਦੋਂ ਉਸ ਨੂੰ ਬਿਲਕੁਲ ਸਹੀ ਦਿਖਾਈ ਦਿੰਦਾ ਸੀ। He described those paintings, just a minute. He described those paintings and trying to paint them on my canvas, ਅਤੇ ਉਸਨੇ ਉਹੀ 4 ਸੀਜ਼ਨ ਡਿਸਕ੍ਰਾਈਬ ਕੀਤੇ ਸੀ ਜੋ ਉਸਨੇ ਆਪ ਪੇਂਟ ਕੀਤੇ ਸੀਗੇ। Tears blinded my eyes as I held his paintings in my head. ਮੈਂ ਉਸ ਦੀਆਂ ਸਾਰੀਆਂ ਪੇਂਟਿੰਗਸ ਆਪਦੇ ਹੱਥਾਂ ਦੇ ਵਿੱਚ ਫੜੀਆਂ ਹੋਈਆਂ ਸਨ ਅਤੇ ਇਸ ਤਰੀਕੇ ਨਾਲ ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਰਹੇ ਸਨ। So this was all about the story, beta. This was very interesting story. I hope you all have enjoyed it. Now what you have to do, read it once again. All right, students, God bless you.